Giddha is a popular women's folk dance of Punjab, danced mainly by women with the same energy as Bhangra dance. At the same time, it's very feminine, elegant, and shows flexibility. Giddha is usually performed freestyle at festive or social occasions. In this episode, you'll see Priya Singh of Amritsar teach some of her students the basics of Giddha, sing the boliyan, and then the neighbors join in. Giddha dances are sung with boliyan, folk poetry. Songs are short verses, sometimes traditional, sometimes improvised on the spot. The simplicity of Giddha allows anyone to learn. All you need to do is sing with confidence, to clap with vigor, keeping the rhythm of the dance, to step with confidence, to innovate in your miming techniques and gestures. A typical Giddha dance first starts with the preparation, coming up with the gestures that represent the words of the boli. So the dance begins when the main dancers step into the circle. They are singing the boli and acting out the gestures. The dancers sync their moves. The lyrics are repeated. The boli is sung faster and faster as the dancers clap, striking their heels and stepping in rhythm. The first pair of dancers leaves the circle and another pair of dancers may take the stage. Giddha can be performed without any instruments, using only the clapping to provide timing and rhythm. Instruments such as dholki, gangrus, and earthen pot used as a drum are traditionally used during organized dance events. Priya Singh, folk singer and choreographer from Amritsar, now will tell us a few important elements of Giddha. ਦੱਸਾਂਗੇ ਕਿ ਜਿਨ੍ਹਾਂ ਨੂੰ ਗਿੱਧੇ ਬਾਰੇ ਬਿਲਕੁਲ ਜਾਣਕਾਰੀ ਨਹੀਂ ਹੈ ਸਟਾਰਟਿੰਗ ਤੋਂ ਉਹ ਕਿੱਦਾਂ ਦੱਸਣੇ ਹੈ ਤੇ ਇਹਦੇ ਵਿੱਚ ਪੈਰਾਂ ਦੇ ਸਟੈਪ ਹੱਥਾਂ ਦੇ ਸਟੈਪ ਤਾੜੀ ਕਿਵੇਂ ਮਾਰਨੀ ਹੈ ਅੱਡੀ ਕਿਵੇਂ ਮਾਰਨੀ ਹੈ ਤੇ ਕੋਈ ਹੋਰ ਜਿਹੜੇ ਆ ਫੇਸ ਐਕਸਪ੍ਰੈਸ਼ਨ ਕਿਵੇਂ ਦੇਣੇ ਨੇ ਤਾਂ ਹੁਣ ਮੈਂ ਆਪਣੇ ਸਟੂਡੈਂਟਸ ਨੂੰ ਦੱਸਾਂਗੀ ਠੀਕ ਹੈ ਜੀ ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਕਿ ਪੈਰਾਂ ਦੇ ਸਟੈਪ ਕਿਵੇਂ ਹੁੰਦੇ ਨੇ Each boli begins with an entrance. Here's a typical entrance. Now Priya will sing as her students perform. ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ ਜਦੋਂ ਲੜਦਾ ਤੇ ਲਾਦੇ
ਸੋਣਦਾ ਮਹੀਨਾ ਤੋਰੁਣ ਜੂਣ ਲਾਈਆ ਤਾਣ ਛੱਤਰੀ ਵਿਚੜੀ ਲੰਡਨੋਂ ਮੰਗਾਈਆ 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 ਠੀਕ ਹੈ ਜੀ Now Jashan and Komal will perform their own boliya. Ik chah di puri, ik khande di puri, ik chah di puri, ik khande di puri. Appa dove nachiye, chache tai di kudi. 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 ਚਿੱਟੇ ਚੋਲਾਂ ਦਾ ਪਾਣੀ ਬੂਹੇ ਅੱਗੇ ਰੋੜਿਆ ਚਿੱਟੇ ਚੋਲਾਂ ਦਾ ਪਾਣੀ ਬੂਹੇ ਅੱਗੇ ਰੋੜਿਆ ਆਉਂਦਾ ਜਾਂਦਾ ਤਿਲਕ ਗਿਆ ਨੀ ਮੇਰਾ ਰੋਂਦੀ ਦਾ ਹਾਸਾ ਨਿਕਲ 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 ਗਿਆ ਨੀ ਕਿਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ ਦੁਪੱਟਾ ਮੇਰੇ ਪਾਈ ਦਾ ਫਿੱਟੇ ਮੁਜਵਾਈ ਦਾ ਕਿਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ ਦੁਪੱਟਾ ਮੇਰੇ ਪਾਈ ਦਾ ਫਿੱਟੇ ਮੁਜਵਾਈ ਦਾ ਕਿਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ ਦੁਪੱਟਾ ਮੇਰੇ ਪਾਈ ਦਾ ਫਿੱਟੇ ਮੁਜਵਾਈ ਮੇਰੇ ਘੱਗਰੇ ਦਿਨੀ ਲਾਉਣ ਭਿੱਜ ਗਈ ਮੇਰੇ ਘੱਗਰੇ ਦਿਨੀ ਲਾਉਣ ਭਿੱਜ ਗਈ ਇਹਨੂੰ ਚੱਕਿਆ ਬਥੇਰਾ ਇਹਨੂੰ ਟੰਗਿਆ ਬਥੇਰਾ ਇਹਨੂੰ ਚੱਕਿਆ ਬਥੇਰਾ ਇਹਨੂੰ ਟੰਗਿਆ ਬਥੇਰਾ ਉਹਦਾ ਨਗਦ ਪੁਰ ਡੇਰਾ ਮੇਰੇ ਘੱਗਰੇ ਦਿਨੀ ਲਾਉਣ ਭਿੱਜ ਗਈ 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 ਮੇਰੇ ਘੱਗਰੇ ਦਿਨੀ The beauty of Giddha is that anyone can join in. Indeed, the neighbors come together to sing the boliya. Sometimes a woman will dress in the man's role in a good-natured boliyan. ਸੋਣੀਏ ਨੀ ਤੇ ਗਵਾਈਆਂ
ਹਾਂ ਠੀਕ ਹੈ ਤੂੰ ਆਪਣਾ ਹਾਲ ਦੱਸ ਨੀ ਮੇਰਾ ਵੀ ਵਧੀਆ ਨੀ ਮੈਂ ਸੁਣਿਆ ਤੇਰਾ ਮਾਇਆ ਡਿਸੀ ਲੱਗਾ ਓਹੋ ਨੀ ਓਹੋ ਤੇਰਾ ਮਾਇਆ ਕੀ ਕਰਦਾ ਏ ਨੀ ਮੇਰਾ ਮਾਇਆ ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ ਗੋਲ ਗੱਪੇ ਵੇਚਦਾ ਨੀ ਬੜੇ ਸਲਾ ਗੋਲ ਗੱਪੇ ਵੇਚਦਾ ਨੀ ਕਾਂਜੀ ਦੇ ਨਾਲ ਗੋਲ ਵੇਚਦਾ ਤੇਰੇ ਜਹੇ ਨੂੰ ਵੇ ਮੈਂ ਟਿੱਚ ਨਾ ਜਾਣ ਦੀ ਤੇਰੇ ਜਹੇ ਨੂੰ ਵੇ ਮੈਂ ਟਿੱਚ ਨਾ ਜਾਣ ਦੀ ਤੇਰਾ ਮੇਰਾ ਬਣੇ ਤਾਨਾ ਵੇਚ ਮੁੰਡਿਆ ਤੈਨੂੰ ਹੋਕੇ ਵੀ ਸੋਹਣੇ ਵਿਚੀਰੇ ਵਾਲਿਆ ਮੈਂ ਤੈਨੀਆਂ ਸੋਹਣੇ ਵਿਚੀਰੇ ਵਾਲਿਆ ਮੈਂ ਤੈਨੀਆਂ ਕਰ ਛਤਰੀ ਦੀ ਸ਼ਾਮ ਸ਼ਾਮੇ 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 ਤੈਨੀਆਂ ਵਿਚੀਰੇ ਵਾਲਿਆ ਫੁੱਲ ਫਿਕਰਾਂ ਦੇ ਸੋਹਣੇ ਵਿਚੀਰੇ ਵਾਲਿਆ ਪਿਆਰੇ ਫਿਕਰਾਂ ਲਈ ਬਾ
ਤੇ ਚਲ ਗਿਆ ਬਾਹਰ ਨੀ ਫਿਰ ਕੀ ਹੋਇਆ ਨੀ ਹੋਣਾ ਕੀ ਸੀ ਮੈਨੂੰ ਕਹਿੰਦਾ ਨਿਆਣਿਆਂ ਦਾ ਰੱਖੀ ਖਿਆਲ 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 ਨੀ ਫਿਰ ਕੀ ਹੋਇਆ ਨੀ ਹੋਣਾ ਕੀ ਸੀ ਮੈਂ ਨਿਆਣਿਆਂ ਨੂੰ ਨਵਾ ਧਵਾ ਕੇ ਪੇਟੀ ਚ ਕਰਤਾ ਬੰਦ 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 ਨੀ ਫਿਰ ਕੀ ਹੋਇਆ ਨੀ ਹੋਣਾ ਕੀ ਸੀ ਜਦੋਂ ਬਾਹਰੋਂ ਆਇਆ ਤੇ ਮੈਨੂੰ ਪੁੱਛਦਾ ਨਿਆਣੇ ਕਿੱਥੇ ਆ ਤੇ ਤੂੰ ਕੀ ਦੱਸਿਆ ਨੀ ਮੈਂ ਕੀ ਦੱਸਣਾ ਸੀ ਮੈਂ ਕਿਹਾ ਮੈਂ ਨਿਆਣਿਆਂ ਨੂੰ ਨਵਾ ਧਵਾ ਕੇ ਪੇਟੀ ਚ ਕਰਤਾ ਬੰਦ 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 ਨੀ ਫਿਰ ਕੀ ਹੋਇਆ ਨੀ ਹੋਣਾ ਕੀ ਸੀ ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ ਰਾਤੀ ਨੀ ਅਗਲੇ ਦਿਨ ਫੇਰ ਚਲ ਗਿਆ ਬਾਹਰ ਨੀ ਫਿਰ ਤੂੰ ਕੀ ਕੀਤਾ ਨੀ ਮੈਂ ਕੀ ਕਰਨਾ ਸੀ ਮੈਨੂੰ ਕਹਿੰਦਾ ਬੇਬੇ ਤੇ ਬਾਪੂ ਦਾ ਰੱਖੀ ਖਿਆਲ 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 ਨੀ ਫਿਰ ਤੂੰ ਕੀ ਕੀਤਾ ਨੀ ਮੈਂ ਕੀ ਕਰਨਾ ਸੀ ਮੈਂ ਬੇਬੇ ਤੇ ਬਾਪੂ ਨੂੰ ਦਿੱਤਾ ਰਸੇ ਨਾਲ ਬੰਨ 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 ਨੀ ਫਿਰ ਕੀ ਹੋਇਆ ਨੀ ਫਿਰ ਕੀ ਹੋਣਾ ਸੀ ਬਾਹਰੋਂ ਆ ਕੇ ਮੈਨੂੰ ਪੁੱਛਦਾ ਏ ਬੇਬੇ ਤੇ ਬਾਪੂ ਕਿੱਥੇ ਆ ਤੇ ਤੂੰ ਕੀ ਦੱਸਿਆ ਵੀ ਮੈਂ ਕੀ ਦੱਸਣਾ ਸੀ ਮੈਂ ਕਿਹਾ ਮੈਂ ਬੇਬੇ ਦੇ ਬਾਪੂ ਨੂੰ ਦਿੱਤਾ ਰਸੇ ਨਾਲ ਬੰਨ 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 ਨੀ ਫਿਰ ਕੀ ਹੋਇਆ ਨੀ ਫਿਰ ਕੀ ਹੋਣਾ ਸੀ ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ ਨੀ ਰਾਤੀ ਨੀ ਰਾਤੀ ਨੀ ਰਾਤੀ ਜੰਗੜ ਦੇਂਗੜ Giddha is expressive, energetic, fun, and allows people of all ages to participate. ਉਹਦੇ ਘਰ ਦਾ ਕੋਤਾ ਵੀ ਉਹਦੇ ਘਰ ਦਾ ਮੇਰਾ ਮੇਰਾ ਮਾਇਆ ਮਾਇਆ ਮੇਰਾ